95 96 ਦਾ ਆਇਆ ਬਾਅਦ 'ਚ ਪਾਣੀ ਉਹਦਾ ਨੁਕਸਾਨ ਨਹੀਂ ਹੁੰਦਾ ਰਿਹਾ। ਇੱਕੇਦਮ ਹੀ ਆ ਗਿਆ ਸੀ ਕਿ ਮਾੜਾ ਮੋਟਾ ਤੁਹਾਨੂੰ ਐ ਮਤਲਬ ਪਹਿਲਾਂ ਪਤਾ ਲੱਗ ਗਿਆ ਵੀ ਪਾਣੀ ਪਹਿਲਾਂ ਪਾਣੀ ਆਏ ਤੇ ਫਿਰ ਨਾਲ ਬੰਨਦੇ ਨਾ ਥਾਂ ਨਾ ਹੈ ਇੱਥੇ ਵਾਗੇ ਪਾਣੀ ਅੱਛਾ ਤੁਸੀਂ ਉੱਚੋਂ ਸਾਈਡਾਂ ਤੋਂ ਲੰਘਦਾ ਨਹੀਂ ਆ ਕਾਂਡਾ ਬੰਨਦੇ ਨਾਲ ਨਾ ਨਹੀਂ ਹੈ। ਅੱਛਾ ਅੱਛਾ ਤੇ ਫਿਰ ਪਾਣੀ 2 ਦਿਨ ਆ ਕੇ ਖੜਾ ਰਹੇ ਤੇ ਫਿਰ ਪਾਣੀ ਜ਼ਿਆਦਾ ਆ ਗਿਆ। ਓਕੇ ਓਕੇ ਫਿਰ ਇਧਰ ਨੂੰ ਚੜਨ ਲੱਗ ਗਿਆ ਤੁਹਾਡੇ ਘਰਾਂ ਵੱਲ ਘਰਾਂ ਨੂੰ ਪਾਣੀ ਚੜ ਗਿਆ। ਤੇ ਜਾਣਾ ਬਣਾ ਲਿਆ ਆਪਾਂ ਹਾਂਜੀ ਬਣਾ ਲਏ ਉਹ ਬਲਵਿੰਦਰ ਸਿੰਘ ਕੇ ਜਿਹੜੇ ਹਿਮਾਲੇ ਦੇ ਆਏ ਅੱਛਾ ਉਹਦਾ ਉਹ ਇੱਥੇ ਬਾਹਰ ਵਾਲੀ ਆ ਗਈ ਬਾਹਰ ਵਾਲੀਆਂ ਹਾਂ